ناظرین پروگرام جرم انجام کے ساتھ میں ہوں طارق حفیظ. کچھ عرصہ قبل آپ کو ہم نے بتایا کہ ٹوپی گینگ جو شاہدرہ میں دہشت اور خوف کی علامت سمجھی جاتی تھی اور اس نے ایک چندی نامی شخص کو قتل بھی کیا تھا اور اس کے علاوہ دیگر علاقوں میں اپنی دہشت پھیلانے میں مصروف عمل تھی. لیکن پولیس نے اس کے پانچ کارکنوں کو پانچ لوگوں کو گرفتار کیا. گرفتار کرنے کے بعد ان سے تفتیش جاری تھی لیکن اتنے میں چندی کا دوست جو کہ مقدمے کا بالکل الگ سے ایک سالڈ گواہ تھا اس کی گواہی تمام گینگ کو کیفر کردار تک پہنچا سکتی تھی. لیکن ہوا کچھ یوں کہ چندی کے اس دوست یعنی گواہ کو بھی جاں بحق کر دیا گیا. آج اس کی فیملی سے جانیں گے کہ آخر کس طریقے سے انہوں نے قتل کیا اور ان کو کیسے پتا چلا اور اس کے عوامل کیا تھے. ناظرین عثمان عرف کالا کو صرف اس بات کی سزا دی گئی کیونکہ وہ گواہی دینے والا تھا اور چندی کا قریبی دوست تھا اور ٹوپی گینگ نے موقع پاتے ہی اس کو بھی گولیوں کا نشانہ بنایا تاکہ ان کے خلاف کوئی گواہ عدالت میں پیش نہ ہو سکے اور وہ کیفر کردار تک نہ پہنچ پائیں. اس قسم کے اوچے ہتھ کنڈے جو ہے وہ عموماً جو مجرم ہیں ان کی جانب سے اپنائے جاتے ہیں جس کا شکار عثمان جو ہے وہ ہوا. ان کی فیملی کے ساتھ موجود ہیں. عثمان بیٹا تھا آپ کا؟ جی. کتنے سال کا تھا؟ 24 سال. 24 سال کا. کی کام کرتا سی؟ دودھ دہی گا. دودھ دہی دی دکان پائی سی؟ دکان پائی سی. اچھا چندی نال کتنا عرصہ سی دوستی ہوئی؟ اودے تھوڑی دیری ہوئی سی سانو تے اودے فوت ہون تو بعد پتہ لگا پی تھی اودی دوستی. اچھا تانوں پہلے نہیں پتہ سی کہ عثمان دی چندی دی؟ نہیں اونے کدی گھر ہی نہیں سی کسے نوں لیاندا. اچھا بار بار دی سلام دعا رکھی سی. ٹھیک ہے. تے جدوں چندی فوت ہویا پھر اونے دکان چھڈ دتی نا تے اوتھے اودے گھر جانا لگ پیا تے پھر سانو پتہ لگا. میرا بھتیجا بہت اچھا سی. اچھا بہت چنگا سی تے کام کردا سی. فون کر کے سدیا نے اور نکر پاؤندیاں فیر مار دیتے نے. وہ ڈگ پیا پھر انہوں ہسپتال لے گئے نے. وہ تے فوت ہو گیا. میرا بھتیجا بہت چنگا سی. عثمان بڑا بھائی تھا آپ سے؟ جی سب سے بڑا تھا عثمان. تو کیا عثمان جس دن گیا مل کے گیا آپ لوگوں سے؟ آخری ملاقات کب ہوئی تھی عثمان سے؟ گھر میں تھا کام کر رہا تھا. اچھا تو آپ پڑھتی ہیں؟ نہیں. اچھا تو عثمان کو کس نے مارا؟ مطلب کیسے پتہ چلا؟ آپ کو فون آیا کسی کا یا کوئی آیا اطلاع دینے کے لیے؟ نہیں محلے سے کوئی آیا تھا. ایتھے بولا تے نمان تے موسن تے شہزاد جنہاں فیر مارے میرے بھتیجے نے. میرے بھتیجے کا کوئی کسی نہ نہیں سی واسطہ. انہیں پیسے لے کے ماریا میرے بھتیجے نے. مطلب چندی دی ڈیتھ تو بعد وفات تو بعد انہیں دکان چھڑ دی؟ ہاں جی. اچھا تسی کیا نہیں کہ دکان تے مطلب جاندا سی تھوڑا ٹائم دکان نو دیندا سی زیادہ ادھر ہی رہندا سی. کاروبار متاثر ہو گیا؟ ہاں جی. کدی کسے نہ کوئی لڑائی جھگڑا نہ کدی بھی نہیں گی. اج تک انہوں نے کسی نہ بدتمیزی نہیں کیتی. یا ملے دار نے پوچھ لو ایتھے سب کھلوتے. تھوڑا عرصہ دوستی نو ہوے تے دکان کاروبار تے نہیں چھڈی دا کسے؟ نہیں سانو نہیں سی پتہ. سانو اودے فوت ہون تو پتہ بعد چ لگا پی دی اودی دوستی ہے. چنگی مدی نہیں بس ایتھے کار اپنا مصری لگے سن تے مصریاں نوں سیمنٹ پھڑان ڈیا سی تے بس فون آیا اے تے فون مصری سیمنٹ اوتے چھڈ کے تے آپ فون آیا تے فون سن دیا تر گیا. جاندے ہی وہی پے گئے نے. انہوں گولی ماری او چھت تے چڑھ گیا. اوتے ہی مڑ کے رولا پے گیا تے مینوں پتہ لگا اے آندے نے ایتھے بندے چڑھ گیا چھت تے. میں باہر نکلی ہاں تے مڑ کے مینوں پتہ لگا نہیں تہاڈے بھولے دا پتر تہاڈا کالا فوت ہو گیا. گولی وج گئی ہے.
उस्मान के वालिद भी हमारे साथ मौजूद हैं। वालिद हो तुसी उस्मान दे जी? अच्छा, उस्मान दा किसे नाल कोई लड़ाई झगड़ा नहीं कदे? नहीं, असा ते नहीं किसे नाल सुनिया। अच्छा, की काम करदा सी? दुध दही दा? दुध दही दा काम करदा सी, दिन रात दुध लियांदा चवा के पिंडों, इत्थे दुकानां अपणियां ते वी देंदा सी, होरनां लोकां नूं वी देंदा सी। जिस वेले उहदा चंदी दा मर्डर हो गया, उस तों बाद छड्ड के ते बह गया। ਅਸੀਂ ਉਹਨੂੰ ਪੁੱਛਿਆ ਕੀ ਹੋਇਆ, ਉਹਨੇ ਕਿਹਾ ਮੈਨੂੰ ਵੀ ਤੜੀਆਂ ਲਾਉਂਦੇ ਨੇ, ਮੇਰੇ ਪਿੱਛੇ ਜਾਂਦੇ ਨੇ। ਅਸੀਂ ਉਹਨੂੰ ਕਿਹਾ ਤੂੰ ਅੰਦਰ ਵੜ ਜਾ, ਚੁੱਪ ਕਰਕੇ ਤੇ ਬੈਠਾ ਰਹੋ, ਕਿਸੇ ਪਾਸੇ ਨਾ ਜਾ। ਬਸ ਤਕਦੀਰ ਉਹਦੀ ਆ ਗਈ, ਇੱਥੇ ਜਾਂਦਾ ਸੀ ਹੀਰੇ ਕੋਲ ਬਹਿ ਕੇ ਵਾਪਸ ਆ ਜਾਂਦਾ ਸੀ। ਇੱਥੇ ਘਰ ਮਿਸਤਰੀ ਲਾਏ ਸਨ, ਇੱਥੋਂ ਗਿਆ ਵੇ ਉਹ ਉੱਥੇ ਅੱਗੇ ਗਲੀ ਦੇ ਉੱਤੇ ਮੋੜ ਇੰਜ ਪਰਤਿਆ, ਉੱਥੇ ਸਾਹਮਣੇ ਜਦੋਂ ਗਿਆ ਤਾਂ ਸਾਹਮਣੇ ਲੁਕੇ ਸਨ, ਉਹਨਾਂ ਬਾਹਰ ਨਿਕਲ ਕੇ ਸਾਹਮਣੇ ਫਾਇਰਿੰਗ ਕਰ ਦਿੱਤੀ। ਪਹਿਲੇ ਦੋਸਤੀ ਦਾ ਪਤਾ ਹੀ ਨਹੀਂ? ਨਹੀਂ। ਤੇ ਕੀ ਰੂਟੀਨ ਕੀ ਸੀ ਉਹਦੀ ਡੇਲੀ ਆਣ ਜਾਣ ਦੀ ਸੁਬਹ ਦੀ? ਕਾਲੇ ਦੀ? ਹਾਂ ਹਾਂਜੀ, ਉਹ ਘਰ ਆਉਂਦਾ ਸੀ, ਰੋਟੀ ਖਾਣੀ, ਬਹਿਣਾ, ਖਲੋਣਾ, ਜਦੋਂ ਕਿਸੇ ਫੋਨ ਕਰਨਾ ਫਿਰ ਉਹਨੇ ਜਾਣਾ, ਘਰ ਹੀ ਰਹਿੰਦਾ ਸੀ। ਜਦੋਂ ਫੋਨ ਆਉਂਦਾ ਤੇ ਮਾਂ ਪੁੱਛ ਹੀ ਲੈਂਦੀ ਹੈ ਕਿ? ਹਾਂਜੀ, ਮੈਂ ਪੁੱਛਦੀ ਤੇ ਮੈਨੂੰ ਇਹ ਕਹਿਣਾ ਅੰਮੀ ਮੈਂ ਇੱਥੇ ਹੀ ਹਾਂ, ਮੈਂ ਆਉਣਾ ਵਾਂ। ਅੱਛਾ, ਇਹ ਨਹੀਂ ਦੱਸਦਾ ਸੀ ਕਿ ਫੋਨ ਕਿਹਦਾ ਆਇਆ? ਨਹੀਂ ਨਹੀਂ, ਫੋਨ ਨਹੀਂ ਸੀ ਕਦੀ ਉਹਨੇ ਦੱਸਿਆ। ਅੱਛਾ, ਵੀ ਕਿਹਦਾ ਆਇਆ? ਤੇ ਰਾਤ ਨੂੰ ਵੀ ਕੋਈ ਲੇਟ ਨਾਈਟ ਆਉਂਦਾ ਸੀ? ਨਹੀਂ, ਟਾਈਮ ਨਾਲ ਆਇਆ, ਟਾਈਮ ਨਾਲ ਆ ਜਾਂਦਾ ਸੀ। ਅੱਛਾ ਅੱਛਾ, ਇਹ ਵਾਕਿਆ ਦਾ ਕਿਵੇਂ ਪਤਾ ਚੱਲਿਆ ਕਿ ਉਸਮਾਨ ਨੂੰ ਉਹਨੇ ਮਾਰਿਆ? ਉਹ ਘਰ ਮਿਸਤਰੀ ਲਾਇਆ, ਕੰਮ ਕਰਨੇ ਪਿਆ, ਪਹਿਲਾਂ ਅਸੀਂ ਮਾਂ ਪੁੱਤਰਾਂ ਬਹਿ ਕੇ ਰੋਟੀ ਖਾਧੀ ਹੈ, ਫਿਰ ਮੇਰੇ ਨਾਲ ਹੀ ਬਹਿ ਕੇ ਚਾਹ ਪੀਤੀ ਸੀ, ਪੀ ਕੇ ਫਿਰ ਰੇਤ ਲਿਆਇਆ, ਸਿਰਮਟ ਮਸਾਲਾ ਬਣਾਇਆ ਅਤੇ ਫੜਾਉਂਦਾ ਪਿਆ, ਫੋਨ ਆਇਆ, ਬਾਹਰ ਨਿਕਲ ਗਿਆ ਅਤੇ ਮੈਂ ਇਸ ਤਰ੍ਹਾਂ ਹੀ ਬੈਠੀ ਹਾਂ ਅਤੇ ਮੈਂ ਨਹੀਂ ਹਾਂ ਫਾਤਮਾ, ਇਹਨੂੰ ਛੋਟੀ ਵੱਡੀ ਬੇਟੀ ਨੂੰ, ਮੈਂ ਕਿਹਾ ਕਾਲਾ ਕਿੱਥੇ ਗਿਆ? ਆਉਂਦੀ ਅੰਮੀ ਇੱਧਰ ਨੂੰ ਗਿਆ, ਅਜੇ ਇੰਨੀ ਮੇਰੇ ਮੂੰਹ ਦੇ ਵਿੱਚ, ਅਤੇ ਇੱਕ ਬੁੱਢੀ ਆਣ ਕੇ ਕਹਿੰਦੀ ਤੇਰੇ ਕਾਲੇ ਨੂੰ ਗੋਲੀਆਂ ਲੱਗ ਗਈਆਂ। ਪਕੜੇ ਤਾਂ ਗਏ ਨੇ ਵੈਸੇ ਸਾਰੇ ਕਾਤਲ? ਇਹ ਨਹੀਂ ਮੈਨੂੰ ਪਤਾ, ਪਰ ਪਕੜੇ ਗਏ ਨੇ, ਕੁਛ ਇਨਸਾਫ ਚਾਹੀਦਾ। ਹਾਂਜੀ, ਸਾਨੂੰ ਇਨਸਾਫ ਚਾਹੀਦਾ। ਤੇ ਤੁਹਾਨੂੰ ਕਿਵੇਂ ਪਤਾ ਚੱਲਿਆ? ਤੁਹਾਨੂੰ ਫੋਨ ਕਰਕੇ ਬੁਲਾਇਆ? ਇੱਥੇ ਰਹਿੰਦੇ ਹੋ? ਹਾਂਜੀ, ਇੱਥੇ ਰਹਿੰਦੇ ਹਾਂ। ਮਤਲਬ ਇੱਕੋ ਮੌਲੇ ਚ ਸਾਰੇ? ਹਾਂਜੀ। ਤੁਹਾਨੂੰ ਇੱਥੇ ਹੀ ਪਤਾ ਚੱਲ ਗਿਆ ਕਿ ਉਸਮਾਨ ਨੂੰ ਗੋਲੀ ਮਾਰੀ? ਜਦੋਂ ਗੋਲੀ ਮਾਰੀ ਉਦੋਂ ਪਤਾ ਚੱਲਿਆ ਸਾਨੂੰ। ਅੱਛਾ, ਉਸੇ ਟਾਈਮ? ਹਾਂਜੀ, ਅਸੀਂ ਭੱਜੇ ਗਏ ਸਾਡੇ ਜਾਂਦਿਆਂ ਨੂੰ ਮੁੰਡੇ ਪਾ ਕੇ ਹਸਪਤਾਲ ਲੈ ਗਏ, ਉਸੇ ਟਾਈਮ ਮਗਰ ਚਲੀ ਗਈਆਂ ਜਾਂਦਿਆਂ ਨੂੰ, ਖਤਮ ਹੋ ਗਿਆ। ਹਸਪਤਾਲ ਲੈ ਕੇ ਗਏ? ਨਵਾਜ਼ ਸ਼ਰੀਫ ਤੇ। ਅੱਛਾ, ਨਵਾਜ਼ ਸ਼ਰੀਫ ਹਸਪਤਾਲ ਤੇ। ਕਿੰਨੀਆਂ ਗੋਲੀਆਂ ਮਾਰੀਆਂ ਸੀ? ਦੋ ਸੀ ਕਿ ਤਿੰਨ ਗੋਲੀਆਂ ਸੀ। ਕਿੱਥੇ? ਸੀਨੇ ਤੇ, ਇੱਕ ਪਿੱਛੇ ਲੱਕ 'ਚ ਵੱਜੀ ਸੀ ਅਤੇ ਸੀਨੇ 'ਤੇ ਗੋਲੀ। ਤੁਹਾਨੂੰ ਪਤਾ ਕਿਉਂ ਮਾਰਿਆ ਉਹਨੂੰ? ਉਹ ਚੰਦੀ ਦੀ ਵਜ੍ਹਾ ਤੋਂ ਹੀ, ਉਹਦੇ ਦੋਸਤੀ ਸੀ, ਉਹ ਗਵਾਹੀ ਦਿੰਦਾ ਸੀ, ਉਹ ਆਉਂਦੇ ਸਨ ਤੂੰ ਪਿੱਛੇ ਹੋਈ ਆ, ਅਤੇ ਅੱਕਰੀ ਨੇ ਪੈਸੇ ਦੇ ਕੇ ਅਤੇ ਨਾ ਭੋਲੇ ਕੋਲੋਂ ਅਤੇ ਆ ਨਮਾਨ ਅਤੇ ਆ ਦੂਜੇ ਮੁੰਡੇ ਜਿਹੜੇ ਸੁਪਾਰੀ ਦਿੱਤੀ ਉਹਦੀ? ਹਾਂਜੀ, ਉਹ ਦੇ ਕੇ ਉਹਨਾਂ ਮਰਵਾ ਦਿੱਤਾ। ਡੈਥ ਹੋ ਗਈ ਉਹਦੀ ਹਸਪਤਾਲ ਜਾ ਕੇ, ਮਗਰ ਗਏ ਹਾਂ, ਸਾਨੂੰ ਪਤਾ ਲੱਗਿਆ ਬਾਅਦ ਦੇ ਵਿੱਚ, ਮੈਂ ਦੁਕਾਨ ਤੋਂ ਆਉਂਦਾ ਪਿਆ, ਰੌਲੀ ਪਈ ਹੈ, ਘਰ ਆਇਆ ਮੈਂ, ਇੱਥੇ ਆਣ ਕੇ ਪਤਾ ਲੱਗਿਆ, ਸਾਰੇ ਜੀ ਅਸੀਂ ਨੱਸ ਗਏ, ਮਗਰ ਉਹ 10-5 ਮਿੰਟ ਗਏ, ਕੋਈ ਗੱਲਬਾਤ ਨਹੀਂ ਉਹਦੇ ਨਾਲ ਹੋਈ, ਜਾ ਗਏ ਉੱਥੇ, ਉਹਦੀ ਡੈਥ ਹੋ ਚੁੱਕੀ ਸੀ। ਅੱਛਾ, ਅਤੇ ਤੁਹਾਨੂੰ ਪਤਾ ਸੀ ਉਹਦਾ ਚੰਦੀ ਨਾਲ ਦੋਸਤੀ ਆਉਂਦੀ? ਬਾਅਦ 'ਚ ਥੋੜ੍ਹਾ ਜਿਹਾ ਪਤਾ ਲੱਗਿਆ ਵੀ ਕਿ ਉਹਦੇ ਨਾਲ ਉਹਦੀ ਦੋਸਤੀ ਸੀ, ਮਤਲਬ ਕਿ ਆਉਂਦੇ ਜਾਂਦੇ ਸਨ। ਪਹਿਲੇ ਅਸੀਂ ਵੀ ਆਪਣਾ ਕੰਮ ਕਰਦੇ ਸਾਂ, ਬਾਹਰ ਅਨਪੜ੍ਹ ਲੋਕ ਹਾਂ, ਨਹੀਂ ਇਸ ਗੱਲ ਦਾ ਪਤਾ। ਬੱਚਾ ਤੇ ਮਤਲਬ ਪਿਆਰਾ ਹੁੰਦਾ ਨਾ ਸਾਰਿਆਂ ਨੂੰ, ਪਿਆਰਾ ਹੁੰਦਾ ਵੀ ਪੜ੍ਹਿਆ ਲਿਖਿਆ ਵੀ ਭਾਵੇਂ ਅਨਪੜ੍ਹ, ਪਤਾ ਹੀ ਹੁੰਦਾ ਕਿੱਥੇ ਬਹਿ ਰਿਹਾ, ਕਿੱਥੇ ਉੱਠ ਰਿਹਾ। ਦੁਕਾਨ ਤੇ ਬਹਿਣਾ ਸੀ, ਉਹਨੇ ਕਿੱਥੇ ਜਾਣਾ ਹੈ? ਦੁਕਾਨ ਤੇ ਬਹਿੰਦਾ ਸੀ, ਉਹਦੇ ਕੋਲ ਹਰ ਬੰਦਾ ਹੀ ਚਲਾ ਜਾਂਦਾ ਸੀ, ਕੋਈ ਲੱਸੀ ਪੀਣ, ਕੋਈ ਦੁੱਧ ਲੈਣ, ਕੋਈ ਦਹੀਂ ਲੈਣ, ਤੇ ਫਿਰ ਆ ਲੋਕ ਕੋਲ ਬਹਿ ਜਾਂਦੇ। ਚੰਦੀ ਨਾਲ ਕਿਵੇਂ ਦੋਸਤੀ ਹੋਈ? ਚੰਦੀ ਨਾਲ ਇਹ ਬੱਚਾ ਸੀ, ਕਿਤੇ ਨਾ ਆਉਂਦਿਆਂ ਜਾਂਦੇ ਉਹਦੇ ਨਾਲ ਦੋਸਤੀ ਹੋ ਗਈ ਉੱਥੇ। ਚੰਦੀ ਇੱਥੇ ਹੀ ਰਹਿੰਦਾ ਸੀ ਨੇੜੇ? ਨਹੀਂ, ਉਹ ਦੂਰ ਇੱਥੇ ਨਹੀਂ ਗਾ, ਉਹ ਮਜੀਦ ਪਾਰਕ ਵਾਲੀ ਸਾਈਡ 'ਤੇ। ਅੱਛਾ, ਤੂੰ ਦੁਕਾਨ ਸ਼ਾਨ ਕਾਨੂੰਨੀ 'ਚ ਸੀ? ਅੱਛਾ, ਇਹ ਵਾਕਿਆ ਹੋਇਆ। ਉਸ ਤੋਂ ਬਾਅਦ ਫਿਰ ਥਾਣੇ ਵਾਲਿਆਂ ਨੇ ਤਾਮਨ ਕੀਤਾ ਤੁਹਾਡੇ ਨਾਲ, ਪੁਲਿਸ ਨੇ? ਹਾਂਜੀ, ਪੁਲਿਸ ਤਾਮਨ ਕਰ ਰਹੀ ਹੈ, ਇੱਕ ਮਜੀਦ ਮੁਜਰਮ ਜਿਹੜਾ ਨਾ ਉਹ ਨਹੀਂ ਅਜੇ ਤੱਕ ਫੜਿਆ ਗਿਆ, ਅੱਕਰੀ ਉਹਦਾ ਨਾਂ ਹੈ, ਮੇਨ ਬੰਦਾ, ਮੇਨ ਬੰਦਾ ਹੈ ਸਾਰਿਆਂ ਦਾ, ਮੇਨ ਬੰਦਾ ਉਹ ਨਹੀਂ ਫੜਿਆ ਗਿਆ, ਬਾਕੀ ਫੜੇ ਗਏ ਨੇ 4 ਮੁਜਰਮ, ਜਿਹੜਾ ਜਗ੍ਹਾ ਦੇਣ ਵਾਲਾ ਵੀ ਫੜਿਆ ਗਿਆ, 3 ਮਾਰਨ ਵਾਲੇ ਵੀ ਫੜੇ ਗਏ। ਅੱਛਾ, ਤੇ ਉਸਮਾਨ ਨੇ ਕਾਰੋਬਾਰ ਵੀ ਕੀਤਾ ਸੀ, ਉਹਦਾ ਉੱਠਣਾ ਬੈਠਣਾ ਕਿਸ ਕਿਹਨਾਂ ਬੰਦਿਆਂ ਦੇ ਨਾਲ ਸੀ? ਕਿਸੇ ਨੂੰ ਕੋਈ ਪਤਾ ਨਹੀਂ, ਮਤਲਬ ਕਿਸੇ ਨੂੰ ਨਹੀਂ ਕੋਈ ਪਤਾ? ਨਹੀਂ, ਕਿਸੇ ਹੁੰਦਾ ਨਾ ਕਿ ਆਪਣਾ ਮੁੰਡਾ ਅਗਰ ਕਿਸੇ ਜਾਂ ਬੈਠਦਾ ਉੱਠਦਾ ਦੁਕਾਨ ਤੇ, ਬਸ ਬੈਠੇ ਰਹਿੰਦੇ ਦੁਕਾਨ ਤੇ, ਉਹ ਫਿਰ ਦੁਕਾਨ ਤੇ ਆਉਂਦੇ ਸੀ ਚੰਦੀ ਹੋਰੀ? ਉਹ ਨਹੀਂ ਸਾਨੂੰ ਪਤਾ। ਅੱਛਾ, ਉਹ ਨਹੀਂ ਪਤਾ, ਮਤਲਬ ਆਪਣੇ ਮੁੰਡੇ ਦੀ ਕੋਈ ਖਬਰ ਨਹੀਂ ਸੀ? ਨਹੀਂ, ਕੋਈ ਖਬਰ, ਕਿ ਕਿਹਦੇ ਨਾਲ ਉੱਠਦਾ ਹੈ, ਕਿਹਦੇ ਨਾਲ ਬੈਠਦਾ ਹੈ, ਹਾਂਜੀ, ਕਿਹਦੇ ਨਾਲ ਦੋਸਤੀਆਂ ਨੇ, ਹਾਂਜੀ, ਕਿਸੇ ਦਿਨ ਨਹੀਂ ਪਤਾ। ਮੁੰਡੇ ਦੀ ਖਬਰ ਤੇ ਵੈਸੇ ਆ ਤੁਸੀਂ ਸਮਝਦੇ ਹੋ ਨਾ, ਹੋਣੀ ਚਾਹੀਦੀ ਹੈ, ਹਾਂਜੀ ਹੋਣੀ ਚਾਹੀਦੀ, ਪਰ ਨਹੀਂ ਉਹਨਾਂ ਦੱਸਿਆ ਸਾਨੂੰ।
ਅੱਛਾ ਮਤਲਬ ਨਾ ਉਹਨੇ ਦੱਸਿਆ ਨਾ ਤੁਸੀਂ ਪੁੱਛਿਆ ਨਾ ਉਹਦੇ ਤੇ ਨਜ਼ਰ ਰੱਖੀ ਹਾਂਜੀ ਤੇ ਕਜ਼ਨ ਇਹ ਬਤਾਇਆ ਬਦ ਦੁਕਾਨ ਤੇ ਬੈਠੇ ਉਹਦੇ ਕਜ਼ਨ ਵਗੈਰਾ ਵੀ ਤੇ ਹਨ ਨਾ ਕਾਫੀ ਹਾਂਜੀ ਉਸਮਾਨ ਦੇ ਹਾਂਜੀ ਕਜ਼ਨਾਂ ਨਾਲ ਠੀਕ ਸੀ ਹਾਂਜੀ ਬਿਲਕੁਲ ਮਾਮਲਾ ਸਾਰੇ ਹਾਂਜੀ ਤੁਹਾਨੂੰ ਦੱਸਿਆ ਨਹੀਂ ਉਹਨੇ ਕਦੇ ਕਿ ਇਸ ਤਰ੍ਹਾਂ ਮੈਨੂੰ ਧਮਕੀਆਂ ਦੇ ਰਹੇ ਨੇ ਜਾਂ ਕੁਝ ਦੱਸਿਆ ਉਹਨੇ ਕਿ ਗਵਾਹੀ ਨਾ ਦਿਓ ਉਹਨਾਂ ਨੇ ਕਿਹਾ ਮੈਨੂੰ ਦੱਸਿਆ ਇੱਕ ਦੋ ਦਫਾ ਮੈਂ ਕਿਹਾ ਸੀ ਮੈਂ ਕਿਹਾ ਪੁੱਤਰ ਅਸੀਂ ਕਿਹੜੀ ਸਾਡੀ ਦੁਸ਼ਮਣੀ ਕਿਸੇ ਨਾਲ ਤੇ ਤੂੰ ਘਰ ਬਹਿ ਜਾ ਤੇਰੀਆਂ ਭੈਣਾਂ ਜਵਾਨਾਂ ਨੇ ਸਾਡਾ ਵਸੀਲਾ ਕੋਣ ਨੇ ਤੂੰ ਹੀ ਸਹਾਰਾ ਤੇ ਜੇ ਤੈਨੂੰ ਕੁਝ ਹੋ ਗਿਆ ਤੇ ਅਸੀਂ ਕੀ ਕਰਾਂਗੇ ਇੱਕੋ ਮੁੰਡਾ ਸੀ ਨਹੀਂ ਛੋਟਾ 10 ਸਾਲ ਦਾ ਹੈ ਅੱਛਾ ਮਤਲਬ ਕਮਾਨ ਵਾਲਾ ਇੱਕੋ ਸੀ ਇੱਕੋ ਹੀ ਸੀ ਸਹਾਰਾ ਸੀਗਾ ਹਾਂਜੀ ਕਹਿੰਦਾ ਮਾਂ ਮੈਨੂੰ ਕੁਛ ਨਹੀਂ ਹੁੰਦਾ ਮੈਨੂੰ ਕੁਛ ਨਹੀਂ ਹੁੰਦਾ ਮੈਂ ਉਹਨਾਂ ਨਾਲ ਕਿਹੜੀ ਮੇਰੀ ਉਹਨਾਂ ਦੀ ਦੁਸ਼ਮਣੀ ਹੈ ਇਹ ਨਹੀਂ ਸੀ ਪਤਾ ਵੀ ਉਹਨਾਂ ਨੇ ਇਸ ਤਰ੍ਹਾਂ ਕਰ ਦੇਣਾ ਮਹੱਲੇ ਦੇ ਹੀ ਦੁਸ਼ਮਣ ਹੋਊਗਾ ਨਾਲ ਮੁੰਡੇ ਰਲ ਕੇ ਉਹਨਾਂ ਨੇ ਮਰਵਾ ਦਿੱਤਾ ਮਹੱਲੇ ਦੇ ਮੁੰਡਿਆਂ ਨੇ ਮੁਖਬਰੀ ਕੀਤੀ ਮੁਖਬਰੀ ਕੀਤੀ ਉਹਨਾਂ ਨੇ ਥੜਾ ਮਰਵਾਇਆ ਫੌਜੀ ਦੇ ਮੁੰਡੇ ਨੇ ਘਰ ਆਪਣੇ ਥੜਾ ਮਰਵਾਇਆ ਦੋ ਤਿੰਨ ਦਿਨ ਤੋਂ ਬੈਠੇ ਨੇ ਲੇਕਿਨ ਸਾਨੂੰ ਨਹੀਂ ਸੀ ਪਤਾ ਵੀ ਉਹ ਇੱਥੇ ਬੈਠੇ ਨੇ ਜਾਂ ਨਹੀਂ ਫੌਜੀ ਦਾ ਮੁੰਡਾ ਦੋ ਤਿੰਨ ਦਿਨ ਆਇਆ ਦਰਵਾਜ਼ਾ ਖੜਕਾਇਆ ਸੂ ਤੇ ਆਵਾਜ਼ ਮਾਰੀ ਸੂ ਕਾਲਾ ਫਿਰ ਇੱਥੇ ਨੁੱਕਰ ਤੇ ਖਲੋਤਾ ਰਿਹਾ ਮੈਂ ਆਪ ਖੁਦ ਵੇਖਿਆ ਫੌਜੀ ਦੇ ਮੁੰਡੇ ਨੂੰ ਖਲੋਤੇ ਨੂੰ ਤੁਸੀਂ ਕੀ ਲੱਗਦੇ ਹੋ ਉਸਮਾਨ ਫੁੱਫਾ ਤੁਸੀਂ ਵੀ ਫੁੱਫਾ ਤੁਹਾਡੇ ਨਾਲ ਵੀ ਠੀਕ ਸੀ ਉਸਮਾਨ ਠੀਕ ਠੀਕ ਠਾਕ ਸੀ ਸਾਡੇ ਅੱਛਾ ਮੈਂ ਵੇਲੀਆਂ ਆਈਆਂ ਤੇ ਰੇਤ ਪਾਉਣ ਗਿਆ ਸੀ ਅੱਛਾ ਮਿਸਤਰੀ ਲੱਗੇ ਸਰ ਰੇਤ ਪਾਉਣੀਆਂ ਸੀ ਤੇ ਮੈਂ ਘਰ ਹੀ ਅਜੇ ਪੜੀ ਹਾਂ ਤੇ ਮਗਰ ਤਲਾਹ ਤੁਰ ਗਈ ਹੈ ਤੁਹਾਡਾ ਮੁੰਡਾ ਜਿਹੜਾ ਨਾ ਉਸਮਾਨ ਗੋਲੀ ਲੱਗ ਗਈ ਅਸੀਂ ਅੱਗੇ ਆਇਆ ਨੱਸੇ ਗਏ ਹਾਂ ਅੱਗੇ ਜਾਂਦਿਆਂ ਨੂੰ ਲੈ ਗਏ ਨੇ ਫਿਰ ਭੱਜੇ ਅਸੀਂ ਹਸਪਤਾਲ ਉੱਥੇ ਗਏ ਹਾਂ ਤੇ ਥੋੜ੍ਹਾ ਚਿਰ ਖਲੋਤੇ ਤੇ ਖੁਦ ਏਡਾ ਮੇਰਾ ਪਤਰੀਆ ਨਿੱਘਾ ਸੀ ਏਡਾ ਮੇਰਾ ਪਤਰੀਆ ਚੰਗਾ ਸੀ ਠੀਕ ਠਾਕ ਮੇਰਾ ਪਤਰੀਆ ਜਾਣਦਾ ਸੀ ਭੈਣ ਭਰਾ ਤੇ ਸਾਡੇ ਨਾਲ ਕੁਛ ਤੇ ਸਾਨੂੰ ਸਾਫ ਚਾਹੀਦਾ ਭਰਾਵਾ ਤੇ ਮੈਂ ਨੰਗੀ ਹਾਂ ਤੇ ਆਂਦਾ ਮਾਂ ਤੂੰ ਘਰ ਚੱਲ ਮੈਂ ਦਰਵਾਜ਼ੇ 'ਚ ਹੋਈ ਹਾਂ ਮੈਂ ਕਿਹਾ ਕੀ ਕਰਨ ਡਿਆ ਆਂਦਾ ਮਾਂ ਤੂੰ ਘਰ ਚੱਲ ਕੋਈ ਨਹੀਂ ਇਹ ਮਹੱਲੇ ਦਾ ਹੀ ਹੈ ਮੁੰਡਾ ਮੈਂ ਵਾਪਸ ਆ ਗਈ ਜਦੋਂ ਫੌਤ ਹੋ ਗਿਆ ਬਾਅਦ 'ਚ ਪਤਾ ਲੱਗਾ ਵੀ ਇਹ ਮੁੰਡਾ ਵੀ ਨਾਲ ਹੈ ਤੇ ਫਿਰ ਮੈਨੂੰ ਪਤਾ ਲੱਗਾ ਵੀ ਇਹ ਤੇ ਆਣ ਕੇ ਇਹਦੇ ਕੋਲ ਖਲੋਂਦਾ ਰਿਹਾ ਦੋ ਤਿੰਨ ਦਿਨ ਖਲੋਤਾ ਇਹ ਫੌਜੀ ਦਾ ਮੁੰਡਾ ਅੱਛਾ ਯਾਨੀ ਪਹਿਲੇ ਉਹਨਾਂ ਨੇ ਰੈਕੀ ਕੀਤੀ ਉਹਨਾਂ ਦੀ ਹਾਂਜੀ ਸਾਨੂੰ ਨਹੀਂ ਸੀ ਨਾ ਪਤਾ ਵੀ ਇਹ ਸਾਡਾ ਦੁਸ਼ਮਣ ਹੈ ਉਹਨੇ ਫਿਰ ਆਪਣੇ ਘਰ ਲਗਾਏ ਵੀ ਫੋਨ ਕੀਤਾ ਨੇ ਫੋਨ ਸੁਣਦਾ ਹੀ ਜਾਂਦਾ ਪਿਆ ਉੱਤੋਂ ਉਹਨਾਂ ਛੱਤ ਤੋਂ ਗੋਲੀ ਮਾਰੀ ਲੱਕ ਦੇ ਵਿੱਚ ਗਵਾਹੀ ਨਾ ਦੇਵੇ ਜਦੋਂ ਪਿਓ ਨੂੰ ਭਾਵੇਂ ਕਿਹਾ ਹੋਵੇ ਮੇਰੇ ਤੱਕ ਗੱਲ ਨਹੀਂ ਆਈ ਮੈਂ ਅੱਛਾ ਤੁਸੀਂ ਫਿਰ ਹਸਪਤਾਲ ਪਹੁੰਚੇ ਹਾਂਜੀ ਮੈਂ ਹਸਪਤਾਲ ਮਗਰ ਗਈ ਸਾਹਮਣੇ ਗਲੀ ਚ ਫੌਜੀ ਦੇ ਘਰ ਕੋ ਕਿਸੇ ਕੰਮ ਗਿਆ ਸੀ ਫੋਨ ਕਿਸੇ ਕੀਤਾ ਉਹਨੂੰ ਇੱਥੇ ਬੁਲਾਇਆ ਸੀ ਕਿਧਰੇ ਨੇੜੇ ਸਮਾਨ ਇੱਥੇ ਨਜ਼ਦੀਕ ਤੁਹਾਨੂੰ ਦਹਾਨੇ ਆ ਜੀ ਮੌਕੇ ਵਿਖਾਨੇ ਆ ਜਿੱਥੋਂ ਇੱਥੋਂ ਘਰੋਂ ਸੱਦਿਆ ਨੇ ਮਿਸਤਰੀ ਲਾਇਆ ਸੀ ਉਹਨੂੰ ਫੋਨ ਕੀਤਾ ਨੇ ਕੰਨ ਨੂੰ ਫੋਨ ਲਾ ਕੇ ਟੁਰਿਆ ਜਾ ਰਿਹਾ ਜਿਸ ਵੇਲੇ ਉਹ ਘਰ ਨੂੰ ਸਾਹਮਣਾ ਗਿਆ ਉਹਨਾਂ ਦੇ ਉਹਨਾਂ ਯਕਦਮ ਨਿਕਲ ਕੇ ਉੱਤੇ ਫਾਇਰਿੰਗ ਕਰ ਦਿੱਤੀ ਪਹਿਲਾਂ ਫਾਇਰ ਛੱਤ ਤੋਂ ਮਾਰਿਆ ਉਹਨਾਂ ਨੇ ਸਾਹਮਣਾ ਬਾਰੀ ਉਹ ਛੱਤ ਵੀ ਉੱਨੀ ਕੇ ਗਲੀ ਵੀ ਉੱਨੀ ਕੇ ਗਲੀ ਵੀ ਐਂ ਛੋਟਾ ਦਰਵਾਜ਼ਾ ਉੱਤੇ ਆ ਬਾਰੀ ਉਹਨਾਂ ਲਈ ਖੁੱਲ੍ਹੀ ਜੀ ਇੰਝ ਉਹਨਾਂ ਨੇ ਫਾਇਰ ਮਾਰਿਆ ਦੂਜਿਆਂ ਨੇ ਯਕਦਮ ਨਿਕਲ ਕੇ ਉਹਨਾਂ ਨੇ ਫਾਇਰਿੰਗ ਕਰ ਦਿੱਤੀ ਉਹਦੇ ਤਿੰਨ ਚਾਰ ਗੋਲੀਆਂ ਮਾਰੀਆਂ ਤਿੰਨ ਚਾਰ ਫੈਰ 8-10 ਹੋਏ ਨੇ ਗੋਲੀਆਂ ਉਹਨੂੰ ਪਤਾ ਨਹੀਂ ਹੁਣ 2 ਲੱਗੀਆਂ 4 ਲੱਗੀਆਂ ਉਹਦੇ ਆਪਣਾ ਜਿਹੜਾ ਪੋਸਟ ਮਾਸਟਰ ਕਰਾਇਆ ਸੀ ਕੰਮ ਕਰਦੇ ਮੈਂ ਵੀ ਹੁਣ ਦੁੱਧ ਦਹੀਂ ਦਾ ਕੰਮ ਕਰਦਾ ਉਹੀ ਦੁਕਾਨ ਚਲਾ ਰਹੇ ਹੋ ਹਾਂ ਦੁਕਾਨ ਤੇ ਛੱਡ ਨਹੀਂ ਦਿੱਤੀ ਸੀ ਉਹਨੇ ਉਹ ਦੁਕਾਨ ਜਿਹੜੀ ਉਹ ਕਰਦਾ ਸੀ ਉਹਨੇ ਛੱਡ ਦਿੱਤੀ ਤੁਸੀਂ ਪਹਿਲੇ ਤੋਂ ਦੁੱਧ ਦਹੀਂ ਦਾ ਕਰਦੇ ਹਾਂਜੀ ਵੀ ਮੈਂ ਪਹਿਲੇ ਤੋਂ ਕਰਦਾ ਅੱਛਾ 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 ਤੇ ਤੁਹਾਡੇ ਬਰਾਬਰ ਦਾ ਸੀ ਮਤਲਬ ਉਹ ਤੇ ਸਾਰਾ ਸੀ ਤੁਹਾਡਾ ਹਾਂਜੀ ਬਿਲਕੁਲ ਉਹ ਜਵਾਨ ਸੀ ਸਹਾਰਾ ਛੱਡਿਆ ਹੁਣ ਉਹਨੇ ਸਭ ਕੁਝ ਚੁੱਕਣਾ ਸੀ ਘਰ ਦੀ ਜ਼ਿੰਮੇਦਾਰੀ ਹਰ ਸ਼ਾਇਦ ਮੈਂ ਤਾਂ ਵਡੇਰਾ ਆਦਮੀ ਬੁੱਢਾ ਹੋ ਗਿਆ ਬੱਚਿਓ ਸੇ ਬਾਤ ਨਹੀਂ ਹੋ ਰਹੀ ਕਿਉਂਕਿ ਉਹ ਬਹਿਨੇ ਹੈ ਔਰ ਉਸਮਾਨ ਸੇ ਛੋਟੀ ਥੀ ਹੈ ਵੀ ਬਲਕਿ ਔਰ ਉਸਮਾਨ ਤੋ ਇਸ ਦੁਨੀਆ ਸੇ ਚਲਾ ਗਿਆ ਲੇਕਿਨ ਬਹਿਨੇ ਯਹਾਂ ਪੇ ਮੌਜੂਦ ਹੈ ਨਾਨੀ ਕੀ ਗੁਫ਼ਤਗੂ ਸੁਣੀ ਔਰ ਵਾਲਦਾ ਕੀ ਕਿ ਉਸਕੋ ਕਿਸ ਬੇਦਰਦੀ ਕੇ ਸਾਥ ਬੁਲਾ ਕੇ ਕਤਲ ਕੀਆ ਗਿਆ ਬੁਲਾਇਆ ਉਸਕੋ ਫੋਨ ਕੀਆ ਗਿਆ ਪਹਿਲੇ ਔਰ ਜਬ ਫੋਨ ਕੀਆ ਗਿਆ ਤੋ ਉਸਕੇ ਬਾਅਦ ਵੋ ਉਸ ਜਗ੍ਹਾ ਪਰ ਪਹੁੰਚਾ ਤੋ ਇਨ ਲੋਗੋਂ ਕੋ ਨਹੀਂ ਮਾਲੂਮ ਥਾ ਕਿ ਵਹਾਂ ਪੇ ਕੌਣ ਹੈ ਕਿਸਕਾ ਫੋਨ ਆਇਆ ਸਿਰਫ ਉਹ ਇਤਨਾ ਜਸ ਬਤਾ ਕੇ ਗਿਆ ਕਿ ਮੈਂ ਅਭੀ ਵਾਪਸ ਆਤਾ ਹੂੰ ਇਸ ਕਿਸਮ ਕੇ ਦੋਸਤ ਜੋ ਦੋਸਤ ਅਹਬਾਬ ਹੋਤੇ ਹੈ ਵੋ ਯਕੀਨਨ ਰੈਕੀ ਵਗੈਰਾ ਕਰਤੇ ਹੈ ਔਰ ਉਸਕੇ ਬਾਅਦ ਇਤਲਾਹ ਦੀ ਗਈ ਉਸ ਟੋਪੀ ਗੈਂਗ ਕੋ ਔਰ ਉਸਕੋ ਸੁਪਾਰੀ ਦੀ ਗਈ ਖਸੂਸਨ ਉਸਮਾਨ ਕੀ ਕਿ ਉਸਮਾਨ ਕੋ ਕਿਸੀ ਸੇ ਕਿਸੀ ਸ਼ੂਟਰ ਸੇ ਜੋ ਹੈ ਵੋ ਗੋਲੀਆਂ ਮਰਵਾਈ ਗਈ ਔਰ 3 ਗੋਲੀਆਂ ਜੋ ਹੈ ਵੋ ਬਤਾ ਰਹੇ ਹੈ ਕਿ ਉਸਮਾਨ ਕੋ ਮਾਰੀ ਗਈ ਔਰ ਉਸਕੇ ਬਾਅਦ ਯਹਾਂ ਪੇ ਇਤਲਾਹ ਆਈ ਕਿ ਉਸਮਾਨ ਜੋ ਹੈ ਵੋ ਮਾਰਾ ਗਿਆ ਔਰ ਉਸਮਾਨ ਕੀ ਦੋਸਤੀ ਕਾ ਵੀ ਇਨਕੋ ਇਲਮ ਨਹੀਂ
क्योंकि जब दोस्त होते हैं तो इंसान के कहा जाता है कि दोस्त अच्छे होने चाहिए, लेकिन जब वालदैन को पता होगा तो वो बताएंगे कि आप यहाँ पे ना जाओ। या उस्मान जितनी एज के लोग समझदार होते हैं, उनको पता होता है कि कौन दोस्त किस किस्म के हैं। और चंदी का और टोपी गैंग का आपस में जो झगड़ा था, उसमें उस्मान की जो है वो जान चली गई। और उस्मान बिल्कुल बेकसूर था, बेगुनाह था वो, उसका कोई कसूर नहीं था। सिर्फ ये था कि उसने गवाही देनी थी, और वो भी अभी प्रोसेस में काम था सारा, अभी वो अदालत में पेश नहीं होता गवाही देने के लिए। लेकिन उनको पता चला कि वो उनके खिलाफ गवाही दे रहा है, तो टोपी गैंग के जो दो लोग बाहर थे, जिस तरह से हमने पहले उनसे बात की तो वहाँ पे छह लोग पकड़े गए थे, लेकिन दो लोग अभी हिरासत में नहीं आए थे। उन छह लोगों का कहना था कि दो लोग अभी बाहर हैं, तो दो लोग इसलिए बाहर थे वो ताकि वो उस्मान को कम अज कम जो है वो ट्रेस आउट करके उसको भी कत्ल कर दें। उन्होंने कर दिया, उसके बाद जो है वो पुलिस ने उन्हें पकड़ा।